ਕਿੱਦਾਂ ਵੀ ਸਾਰੇ ਜਾਣੇ ਪੈਗ ਸਿਟੀ ਸ਼ੂਟਰ ਚੈਨਲ ਦੇ ਸਾਰਿਆਂ ਦਾ ਵੈਲਕਮ। ਇਸ ਚੈਨਲ 'ਤੇ ਅਸੀਂ ਐਜੂਕੇਸ਼ਨਲ ਵੀਡੀਓ ਪਾਇਆ ਕਰਾਂਗੇ ਵੈਪਨ ਦੇ ਰਿਲੇਟਡ। ਐਂਡ ਅੱਜ ਅਸੀਂ ਗਨ ਰੇਂਜ 'ਤੇ ਖੜ੍ਹੇ ਹਾਂ ਅਤੇ ਅੱਜ ਪਹਿਲਾਂ ਤੁਹਾਨੂੰ ਮੈਂ ਗਨ ਦੇ ਬਾਰੇ ਦੱਸਦਾ, ਕਿਹੜੀ ਗਨ ਦੇ ਬਾਰੇ ਗੱਲ ਹੋਣੀ ਹੈ। ਅਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਚੈਨਲ 'ਤੇ ਅਸੀਂ ਗਨ ਦੀ ਸਪੈਸੀਫਿਕੇਸ਼ਨਸ ਬਾਰੇ ਗੱਲ ਕਰਿਆ ਕਰਾਂਗੇ, ਗਨ ਦੀ ਹਿਸਟਰੀ ਬਾਰੇ ਵੀ ਗੱਲ ਹੋਇਆ ਕਰੂਗੀ। ਐਂਡ ਕੋਈ ਵੀ ਹੋਰ ਮੈਨੂਫੈਕਚਰ ਕੌਣ ਸੀਗਾ, ਡਿਜ਼ਾਈਨਰ ਕੌਣ ਸੀਗਾ ਗਨ ਦਾ, ਕੀ ਨਵੀਂ ਤਕਨੀਕ ਸੀਗੀ ਗਨ ਦੇ ਵਿੱਚ, ਕਿ ਗਨ ਉਹ ਅਡੈਪਟ ਕੀਤੀ ਉਸ ਟਾਈਮ 'ਤੇ। ਹੈ ਜੀ 1911 ਗਨ ਇਹ ਕੋਲਟ ਵਾਲਿਆਂ ਨੇ ਮੈਨੂਫੈਕਚਰ ਕੀਤੀ ਸੀ ਅਤੇ ਡਿਜ਼ਾਈਨ ਕੀਤੀ ਸੀਗੀ ਸਰ ਜੌਨ ਮੋਸੇਸ ਬਰਾਊਨਿੰਗ ਜੀ ਨੇ। ਅਤੇ ਸਰ ਜੌਨ ਮੋਸੇਸ ਬਰਾਊਨਿੰਗ ਜੀ ਬਾਰੇ ਤੁਹਾਨੂੰ ਮੈਂ ਗੱਲ ਮਾੜੀ ਜੀ ਕਰਨਾ ਚਾਹੁੰਦਾ, ਮਾੜੀ ਸ਼ੇਅਰ ਵੀ ਰਿਸਪੈਕਟ ਆ ਉਹ ਬੰਦੇ ਲਈ। ਉਹ ਬੰਦੇ ਨੇ 128 ਗੰਨਾਂ ਦੇ ਡਿਜ਼ਾਈਨ ਪੇਟੈਂਟ ਕਰਾਏ, ਉਹਨਾਂ ਨੂੰ ਉਸ ਚੀਜ਼ ਕਰਕੇ ਅਵਾਰਡ ਵੀ ਮਿਲਿਆ। ਐਂਡ ਦੈਨ ਉਹਨਾਂ ਨੇ ਪਹਿਲੀ ਆਪਦੀ ਗਨ ਡਿਜ਼ਾਈਨ ਕੀਤੀ 13 ਸਾਲ ਦਿਆਂ ਨੇ। 13 ਸਾਲ ਦਾ ਬੱਚਾ ਦੇਖ ਲਓ ਕਿੱਡਾ ਕੁ ਹੁੰਦਾ, ਅਤੇ ਉਹਨਾਂ ਨੇ ਆਪਦੀ ਪਹਿਲੀ ਗਨ ਡਿਜ਼ਾਈਨ ਕਰਤੀ ਸੀਗੀ। ਉਹਨਾਂ ਦੇ ਫਾਦਰ ਸਾਹਿਬ ਦੀ ਆਪਦੀ ਗਨ ਸ਼ਾਪ ਸੀਗੀ, ਤਾਂ ਕਰਕੇ ਉਹਨਾਂ ਦਾ ਬਹੁਤ ਜ਼ਿਆਦਾ ਇੰਟਰਸਟ ਸੀਗਾ ਗਨਸ ਵਗੈਰਾ ਦੇ ਵਿੱਚ। ਹੁਣ ਗੱਲ ਕਰਦੇ ਹਾਂ ਇਸ ਗਨ ਦੀ ਹਿਸਟਰੀ ਬਾਰੇ। ਓਕੇ 1911 ਇਹ ਗਨ ਹੋਣ ਦੇ ਵਿੱਚ ਕਿੱਦਾਂ ਆਈ। ਅਮਰੀਕਾ ਅਤੇ ਫਿਲੀਪੀਨ ਵਾਲਿਆਂ ਦੀ ਵਾਰ ਲੱਗੀ ਸੀਗੀ 1899 ਤੋਂ ਲੈ ਕੇ 1902 ਤੱਕ। ਐਂਡ ਇਸ ਵਾਰ ਦੇ ਵਿੱਚ ਕੀ ਹੋਇਆ ਸੀਗਾ, ਫਿਲੀਪੀਨ ਸੋਲਜਰ ਡਰੱਗ ਦੀ ਓਵਰਡੋਸ 'ਤੇ ਸੀਗੇ, ਜਿਹਦੇ ਕਰਕੇ ਗੋਲੀ ਵੱਜੀ ਹੋਈ, ਕੋਈ ਪੇਨ ਮਹਿਸੂਸ ਨਹੀਂ ਹੁੰਦੀ ਸੀ, ਕੋਈ ਕੁਛ ਨਹੀਂ ਹੁੰਦਾ ਸੀਗਾ, ਅਤੇ ਕਮਲਿਆਂ ਵਾਂਗੂ ਲੜਦੇ ਸੀਗੇ। ਅਤੇ ਮਤਲਬ ਵੀ ਕਾਇੰਡ ਆਫ ਜਨੂਨ ਕਹਿ ਲਓ ਅਤੇ ਨਸ਼ਾ ਕਹਿ ਲਓ ਵੀ ਇੰਨਾ ਜ਼ਿਆਦਾ ਸੀਗਾ ਉਹਨਾਂ ਦੇ ਵਿੱਚ। ਅਤੇ ਈਵਨ ਆਫਟਰ ਮਤਲਬ ਰੈਕਡ ਆ ਵੀ ਈਵਨ ਆਫਟਰ 6 ਰਾਊਂਡ ਉਹ ਹਜੇ ਵੀ ਜਿੰਦਾ ਸੀਗੇ, ਅਤੇ ਜਦ ਤੱਕ ਉਹਨਾਂ ਦੀ ਗੋਲੀ ਇੱਥੇ ਦਿਮਾਗ 'ਤੇ ਜਾਂ ਦਿਲ 'ਤੇ ਨਾ ਵੱਜੀ ਹੋਵੇ। ਐਂਡ ਅਮੈਰੀਕਨ ਸੋਲਜਰ ਜਿਹੜੇ ਸੀਗੇ ਉਹਨਾਂ ਕੋਲ ਗਨ ਸੀਗੀ ਕੋਲਟ ਦੀ 1892। ਐਂਡ ਉਹ ਰਿਵੋਲਵਰ ਸੀਗਾ ਇੱਕ, ਅਤੇ ਉਹ 'ਚ ਕਾਰਟੇਜ ਪੈਂਦਾ ਸੀਗਾ 38 ਕੈਲੀਬਰ ਦਾ। ਉਹ ਥੋੜ੍ਹਾ ਜਿਹਾ ਛੋਟਾ ਹੁੰਦਾ ਵਾ, ਜਿਵੇਂ ਹੁਣ ਨੋਰਮਲ ਜਿਹੜੀ ਮੈਂ ਤੁਹਾਨੂੰ ਗਨ ਬਾਰੇ ਦੱਸਣ ਜਾ ਰਿਹਾ ਉਹ 'ਚ 45 ਕੈਲੀਬਰ ਦਾ ਰਾਊਂਡ ਆ ਰਿਹਾ ਵਾ। ਅਤੇ ਉਹ ਮਤਲਬ ਤਾਂ ਹੀ ਅਪਗ੍ਰੇਡ ਹੋਈ ਸੀਗੀ ਕਿਉਂਕਿ 38 ਕੈਲੀਬਰ ਨਾਲ ਕੋਈ ਫੀਲ ਨਹੀਂ ਹੋ ਰਿਹਾ ਸੀ ਅਤੇ ਇੰਨਾ ਨੁਕਸਾਨ ਨਹੀਂ ਪਹੁੰਚਾ ਰਿਹਾ ਸੀਗਾ। ਮੇ ਬੀ ਉਹਨਾਂ ਦੀ ਉਸ ਟਾਈਮ ਮਜ਼ਲ ਵੈਲੋਸਿਟੀ ਘੱਟ ਸੀਗੀ ਜਾਂ ਸਟੋਪਿੰਗ ਪਾਵਰ ਹੋਊਗੀ ਘੱਟ। ਅਤੇ US ਗੌਰਮੈਂਟ ਨੇ ਫਿਰ ਇੱਕ ਇਨਵੀਟੇਸ਼ਨ ਦਿੱਤਾ ਕੰਪਨੀਆਂ ਨੂੰ, ਕਾਫੀ ਕੰਪਨੀਆਂ ਆਉਂਦੀਆਂ ਸੀ ਉਹ 'ਚ ਕੋਲਟ, ਨੋਬਲ, ਵੈਬਲੇ, ਵਰਗਮੈਨ, DWM ਅਤੇ ਹੋਰ ਵੀ ਕਈ ਕੰਪਨੀਆਂ ਸੀ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ। ਐਂਡ ਆਫਟਰ ਦੈਟ ਕੀ ਹੋਇਆ ਵੀ ਸਾਰੀਆਂ ਗੰਨਾਂ ਆ ਗਈਆਂ, ਉਹਨਾਂ ਨੇ ਪਾਰਟੀਸਪੇਸ਼ਨ ਸ਼ੁਰੂ ਕੀਤਾ। ਹੁਣ ਜਿਹੜੀ ਕੋਲਟ ਵਾਲਿਆਂ ਦੀ ਮੈਨੂਫੈਕਚਰ ਸੀਗੀ, ਅਤੇ ਉਹਦਾ ਜਿਹੜਾ ਕੋਲਟ ਵਾਲਿਆਂ ਦਾ ਗਨ ਦਾ ਡਿਜ਼ਾਈਨ ਸੀਗਾ, ਉਹ ਡਿਜ਼ਾਈਨ ਦਿੱਤਾ ਸੀਗਾ ਸਰ ਜੌਨ ਮੋਸੇਸ ਬਰਾਊਨਿੰਗ ਜੀ ਨੇ। ਅਤੇ ਉਹ ਡਿਜ਼ਾਈਨ ਮਤਲਬ ਵੀ ਪਹਿਲੇ ਲੈਵਲ ਦੇ ਵਿੱਚ ਕੁਆਲੀਫਾਈਡ ਹੋਈਆਂ 3 ਕੰਪਨੀਆਂ, ਸੈਵੇਜ, DWM ਅਤੇ ਕੋਲਟ। ਹੁਣ DWM ਵਾਲਿਆਂ ਨੇ ਮਤਲਬ ਵੀ ਉਹਨਾਂ ਨੇ ਪਹਿਲਾਂ ਹੀ ਵਿਡਰੋ ਕਰ ਲਿਆ ਆਪਦਾ ਡਿਜ਼ਾਈਨ, ਕਿਉਂਕਿ ਉਹਨਾਂ ਲੱਗਿਆ ਵੀ ਇਹ ਥੋੜ੍ਹੇ ਬਾਇਸ ਚੱਲ ਰਿਹਾ US ਗੌਰਮੈਂਟ ਵਾਲੇ ਕੋਲਟ ਨੂੰ ਲੈ ਕੇ, ਕਿਉਂਕਿ ਕੋਲਟ ਦੀਆਂ ਗੰਨਾਂ ਪਹਿਲਾਂ ਵੀ ਸਰਵਿਸ ਹੈਂਡਗਨਸ ਯੂਜ਼ ਹੁੰਦੀਆਂ ਸੀਗੀਆਂ। ਅਤੇ ਉਸ ਤੋਂ ਬਾਅਦ ਕੀ ਹੋਇਆ, ਕੰਪੀਟੀਸ਼ਨ ਦੇ ਵਿੱਚ ਰਹਿ ਗਏ 2 ਜਾਣੇ। ਹੁਣ ਕਿਹੜੇ ਸੀਗੇ, ਸੈਵੇਜ ਅਤੇ ਕੋਲਟ। ਇਹ ਦੋਵੇਂ ਵੀ ਮਤਲਬ ਵੀ ਚੋਟੀ ਦੇ ਸੀਗੇ ਆਪਦੀਆਂ ਹੈਂਡ ਗੰਨਾਂ ਦੇ ਵਿੱਚ। ਦੋਵੇਂ ਹੈਂਡ ਗੰਨਾਂ ਬਹੁਤ ਜ਼ਬਰਦਸਤ ਸੀਗੀਆਂ, ਅਤੇ 45 ਕੈਲੀਬਰ ਦਾ ਰਾਊਂਡ ਪੈਂਦਾ ਦੋਹਾਂ ਦੇ ਗਾਂ ਇੰਪਰੂਵਮੈਂਟ ਹੁੰਦੀ ਰਹੀ। 1911 ਦੇ ਵਿੱਚ ਜਾ ਕੇ ਗੰਨਾਂ ਦੀ ਸ਼ੂਟ ਕੀਤਾ। ਹੁਣ 2 ਗੰਨਾਂ ਨੂੰ ਮਤਲਬ ਵੀ ਇੱਕ ਰਾਊਂਡ ਰੱਖਿਆ, 2 ਗੰਨਾਂ ਨੂੰ ਸ਼ੂਟ ਕੀਤਾ। ਅਤੇ ਜਿਹੜੀ ਸੀਗੀ ਸੈਵੇਜ ਵਾਲਿਆਂ ਦੀ ਉਹ 'ਚ ਮੈਲ ਫੰਕਸ਼ਨ ਨਿਕਲੇ 38। ਐਂਡ ਜਿਹੜੀ ਸੀਗੀ ਕੋਲਟ ਵਾਲਿਆਂ ਦੀ 0 ਮੈਲ ਫੰਕਸ਼ਨ। ਅਤੇ ਉਹ ਗਨ ਐਜ਼ ਅ ਸਰਵਿਸ ਹੈਂਡ ਗਨ ਬਾਅਦ 'ਚੋਂ ਅਲਾਟ ਕੀਤੀ ਗਈ ਸਾਰਿਆਂ ਨੂੰ, ਜਿੰਨੇ ਵੀ ਅਮਰੀਕਾ ਦੇ ਵਿੱਚ ਮਤਲਬ ਪੀਸ ਆਫਿਸਰ ਸੀ, ਗੌਰਮੈਂਟ ਮਤਲਬ ਸੀਗੇ ਆਫਿਸਰ ਐਂਡ ਆਰਮੀ ਵਾਲੇ ਸੀਗੇ। ਅਤੇ ਉਸ ਖੁਸ਼ੀ ਦੇ ਵਿੱਚ ਕੋਲਟ ਵਾਲਿਆਂ ਨੇ ਇੱਕ ਗਨ ਦੇ ਵਿੱਚੋਂ 2 ਦਿਨਾਂ ਦੇ ਵਿੱਚ 6000 ਰਾਊਂਡ ਫਾਇਰ ਕੀਤੇ। ਐਂਡ ਗਨ ਜਦੋਂ ਵੀ ਉਹਦਾ ਮਤਲਬ ਵੀ ਚੈਂਬਰ ਗਰਮ ਹੋ ਜਾਂਦਾ ਸੀ, ਪਾਣੀ 'ਚ ਪਾਉਂਦੇ ਸੀ, ਕੂਲ ਡਾਊਨ, 0 ਮੈਲ ਫੰਕਸ਼ਨ। 2000 ਰਾਊਂਡ ਕੱਢਣ ਤੋਂ ਬਾਅਦ ਵੀ ਇੱਕ ਵਾਰੀ ਜੈਮ ਨਹੀਂ ਹੋਈ, ਸਾਰਾ ਕੁਛ ਡਨ ਕਲੀਅਰ, ਮਤਲਬ ਬਹੁਤ ਸਮੂਥ ਗਨ ਆ। ਹੁਣ ਗੱਲ ਕਰਦੇ ਹਾਂ ਇਸ ਗਨ ਦੇ ਪ੍ਰਾਈਜ਼ ਰੇਂਜ ਬਾਰੇ। 1938 ਦੇ ਰਿਪੋਰਟ ਦੇ ਵਿੱਚ ਇਹ ਸ਼ੋ ਹੋਇਆ ਸੀਗਾ ਵੀ 1911 ਗਨ $28 ਦੀ ਸੀਗੀ ਸਾਰੀ। ਅੱਜ ਦੇ ਟਾਈਮ ਦੇ ਵਿੱਚ ਇਹ ਗਨ ਹੈਗੀ ਆ $500। ਐਂਡ ਜੇ ਤੁਸੀਂ ਕਸਟਮਾਈਜ਼ ਕਰਾ ਰਹੇ ਹੋ ਤਾਂ $4000 ਤੱਕ ਵੀ ਜਾ ਸਕਦੀ ਆ। ਅਤੇ ਇਸ ਟਾਈਮ ਮੈਂ ਫਿਲਹਾਲ ਕੈਨੇਡਾ ਦੇ ਵਿੱਚ, ਅਤੇ ਟਰੂਡੋ ਸਾਹਿਬ ਦੀ ਮਿਹਰਬਾਨੀ ਕਰਕੇ ਹੈਂਡਗਨ ਦੀ ਸੇਲਸ 'ਤੇ ਬੈਨ ਲੱਗ ਗਿਆ। ਜੇ ਤੁਸੀਂ ਸ਼ਾਰਟਗਨ ਜਾਂ ਰਾਈਫਲ ਬਾਏ ਕਰਨੀਆਂ ਕਰ ਸਕਦੇ ਹੋ, ਕਿਉਂਕਿ ਉਹ ਨੋਨ ਰਿਸਟ੍ਰਿਕਟਡ 'ਚ ਆ ਜਾਂਦੀਆਂ, ਹੰਟਿੰਗ ਵਾਸਤੇ, ਪ੍ਰੈਕਟਿਸ ਵਾਸਤੇ ਕਰ ਸਕਦੇ ਹੋ। ਅਤੇ ਪਰ ਰਿਸਟ੍ਰਿਕਟਡ ਹਜੇ ਬੈਨ ਹੋਈਆਂ ਹੋਪ ਕਰਦੇ ਹਾਂ ਵੀ ਟੈਂਪਰਰੀ ਬੈਨ ਹੋਵੇ, ਪਰਮਾਨੈਂਟ ਨਾ ਹੋਵੇ, ਕਿਉਂਕਿ ਜਿਨ੍ਹਾਂ ਨੂੰ ਸ਼ੌਂਕ ਹੈਗਾ ਵਾ ਉਹਨਾਂ ਲਈ ਮਾੜੀ ਖਬਰ ਹੈ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਗਨ ਦੀ ਸਪੈਸੀਫਿਕੇਸ਼ਨ ਬਾਰੇ।
ਗਨ ਇਹ ਸਾਰੀ ਸਟੀਲ ਫਰੇਮ ਆ, ਨਾਟ ਲਾਈਕ ਜਿਹੜੀਆਂ ਹੁਣ ਗੰਨਾਂ ਆ ਰਹੀਆਂ ਉਹਨਾਂ ਨੂੰ ਨਹੀਂ ਵੀ ਪੋਲੀਮਰ ਫਰੇਮ ਨਹੀਂ ਜਾਂ ਪਲਾਸਟਿਕ ਫਰੇਮ ਨਹੀਂ। ਇਹ ਗਨ ਸਾਰੀ ਹੈਗੀ ਸਟੀਲ ਦੀ ਬਣੀ ਹੋਈ ਆ। ਤੇ ਇਹਦਾ ਜਿਹੜਾ ਮੈਗਜ਼ੀਨ ਆ ਉਹ ਵੀ ਸਟੀਲ ਦਾ, ਐਂਡ 45 ਕੈਲੀਬਰ ਦਾ ਇਹ 'ਚ ਰਾਊਂਡ ਪੈਂਦਾ ਵਾ, ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ। ਤੇ ਇਹ ਗਨ ਦੀ ਮਜ਼ਲ ਵੈਲੋਸਿਟੀ ਹੈਗੀ ਆ ਅਰਾਊਂਡ 253 ਮੀਟਰ ਪਰ ਸੈਕਿੰਡ। ਬੈਰਲ ਲੈਂਥ ਹੈਗੀ ਹੈ ਇਸ ਗਨ ਦੀ 5.03 ਇੰਚ। ਹੁਣ 1911 ਗਨ ਸਿਰਫ ਕੋਲਟ ਵਾਲੀ ਨਹੀਂ ਬਣਾਉਂਦੇ, ਡੌਨ ਵਿਲਸਨ ਕੰਬੈਟ ਐਂਡ ਸਪਰਿੰਗਫੀਲਡ ਤੇ ਹੋਰ ਵੀ ਕਈ ਕੰਪਨੀਆਂ ਜਿਹੜੇ ਇਹ 1911 ਮਤਲਬ ਕਸਟਮਾਈਜ਼ ਵੀ ਕਰਦੀਆਂ ਤੇ ਨੋਰਮਲ ਵੀ ਬਣਾਉਂਦੇ। ਤੇ ਅੱਜ ਜਿਹੜੀ ਅਸੀਂ ਗਨ ਚਲਾਉਣ ਜਾ ਰਹੇ ਹਾਂ ਇਹ ਹੈਗੀ ਆ ਸੈਮ ਵਾਲਿਆਂ ਦੀ ਥੰਡਰਬੋਲਟ ਐਡੀਸ਼ਨ ਆ। ਤੇ 1911 ਗਨ ਹੀ ਆ, ਸਾਰਾ ਕੁਝ ਸੇਮ ਆ, ਸਟੇਨਲੈਸ ਸਟੀਲ ਆ, A to Z ਚੀਜ਼ਾਂ ਸੇਮ ਨੇ। ਤੇ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਸਾਰਾ ਕੁਝ। ਤੇ ਚਲੋ ਆਪਾਂ ਅੰਦਰ ਚੱਲੀਏ। ਹੁਣ ਤੁਸੀਂ ਕਹੋਗੇ ਜੀ ਪਿਸਤੌਲ ਹੈਗਾ ਤੇਰੇ ਕੋਲ? ਚੱਲ ਆ ਮਿੱਠਿਆ ਨਾ ਇਸ ਚੀਜ਼ ਬਾਰੇ ਗੱਲ ਕਰ ਰਿਹਾ ਸੀਗਾ ਜੀ ਮੈਂ। ਦੇਖੋ ਹੱਥ 'ਚ ਫੀਲ ਆਉਂਦਾ। ਇਹ ਹੈਗੀ ਆ ਜੀ ਸ਼ੂਟਰਸ ਆਰਮਸ ਮੈਨੂਫੈਕਚਰਿੰਗ ਇਨਕੋਰਪੋਰੇਸ਼ਨ ਵਿਦ ਫਿਲੀਪੀਨਸ ਵਾਲਿਆਂ ਦੀ ਗਨ। ਸਟੇਨਲੈਸ ਸਟੀਲ ਆ, 45 ਕੈਲੀਬਰ ਦਾ ਇਹ 'ਚ ਰਾਊਂਡ ਪੈਂਦਾ, ਥੰਡਰਬੋਲਟ ਐਡੀਸ਼ਨ ਆ। ਤੇ ਇਹ ਹੈਗੀ ਇਹਦੀ ਸਟੀਲ ਮੈਗਜ਼ੀਨ ਵਿਦ ਅ ਕੈਪੈਸਿਟੀ ਆਫ 8 ਰਾਊਂਡਸ। ਤੇ ਸਭ ਤੋਂ ਇੰਪੋਰਟੈਂਟ ਫੈਕਟ ਇਸ ਗਨ ਬਾਰੇ ਇਹ ਹੈ ਕਿ ਇਹ US ਆਰਮੀ ਵੱਲੋਂ World War I, World War II, ਵੀਅਤਨਾਮ ਵਾਰ, ਕੋਰੀਅਨ ਵਾਰ ਵਿੱਚ ਵਰਤੀ ਗਈ ਹੈ ਤੇ ਬਾਕੀ ਕੰਟਰੀਆਂ ਵੱਲੋਂ 25+ ਵਾਰ ਵਿੱਚ ਵਰਤੀ ਗਈ ਹੈ। ਤੇ ਹੁਣ ਚਲੋ ਇਨਫੋਰਮੇਸ਼ਨ ਬਹੁਤ ਹੋ ਗਈ, ਹੁਣ ਸ਼ੂਟ ਕਰਕੇ ਦੇਖੀਏ। ਇਹ ਆਪਣਾ ਪਹਿਲਾ ਟਾਰਗੇਟ ਪੇਪਰ ਆ ਜੀ, ਐਕੂਰੇਸੀ ਗੁੱਡ ਆ। ਆਓ ਇੱਕ ਵਾਰੀ ਦੁਬਾਰਾ ਚਲਾ ਕੇ ਦੇਖੀਏ। ਇੱਥੇ ਕਿ ਮੈਂ ਗਲਤੀ ਕਰ ਰਿਹਾ ਜੀ, ਕਮੈਂਟ ਕਰਕੇ ਦੱਸੋ ਕਿਹੜੀ ਗਲਤੀ ਹੈ, ਕਿਹੜੀ ਚੀਜ਼ ਦਾ ਮੈਂ ਧਿਆਨ ਨਹੀਂ ਰੱਖਿਆ। ਤੇ ਚਲੋ ਦੇਖਦੇ ਹਾਂ। ਇਹ ਸੀ ਆਪਣਾ ਦੂਜਾ ਟਾਰਗੇਟ ਪੇਪਰ ਤੇ ਮੋਸਟ ਆਫ ਦੀ ਸ਼ਾਟਸ ਪਰ ਪੁਲਸ ਆਏ। ਤੇ ਅੱਜ ਦੀ ਵੀਡੀਓ ਇੱਥੇ ਮੁਕਾਉਂਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਦਿਓ। ਉਹਨਾਂ ਟਾਈਮ ਲਈ ਗੁੱਡ ਬਾਏ।